विधानसभा के मैंबर का जां किसी चुने हुए नुमाइंदे का फर्ज हुंदा कि जिन्हां लोकां ने उन्हां नूं चुनिया वह उन्हां दे दुख सुख च नाल खड़े, कोई संकट की घड़ी आउंदी है तां नाल खड़े। कहिंदे जी चलाउण वास्ते साडे कोल बंदे है नहीं, संगरूर च जिहड़ा एक वेंटीलेटर उहनूं चलाउण वास्ते बंदे है नहीं, भदौड़ मैं एंबूलेंस दित्ती सी मतलब पिछले साल उन्होंने चलाने वास्ते बंदे है नहीं, ड्राइवर है नहीं, इतने जिहड़ियां दित्तियां कहिंदे चलाने वास्ते बंदे है नहीं। एंबूलेंस देना एम पी का फर्ज है, असं एंबूलेंस दे दें पर ना ड्राइवर तो पंजाब सरकार को देना पेगा ना, असं वेंटीलेटर दे देंगे पर ना डॉक्टर तो पंजाब सरकार को देने पैणगे ना। कोई गल नहीं, संकट का मौका है, संकट के मौके कांग्रेस ने जो लोगों धोखा किया है ये लोग याद रखे। जिहड़े ने मरीज आए ने किन्ने पॉजिटिव ने, किन्ना पॉजिटिविटी रेट आ, ऑक्सीजन किन्नी है, नो उत्थे कांग्रेस वालों तो अपडेट यही होगी चंडीगढ़ च फलाने के घर चार मिले, फलाने के घर पांच मिले, फलाने के घर छः मिले, सिद्धू ने ऐ कहता, बाजवे ने ऐ कहता, चन्नी ने ऐ कहता। ये लड़ाइया भाई बाद च लड़ लियो, पहला लोगों की सेहत का ख्याल करो। जे लोगों के चुल्हे च अग बचूगी ता तुसी मुख्यमंत्री या कोई प्रधान बनोगे, बन जियो बाद च, पर घट्टो घट्ट संकट के मौके लोगों का साथ दिओ राजनीति तो उपर उठ के। एक साल मिल गया सीगा पूरा, की कीता फिर एक साल च, वेंटीलेटर पूरे नहीं हुए, एंबूलेंसा है नहीं, ऑक्सीजन के सिलेंडर है नहीं, हूँ कही जाते हैं सानू होर ऑक्सीजन चाहिए, पहला क्यों नहीं तुम करके रखे है, आप तो बैठे हैं शिशमा वाले महल च, आप तो कदे बाहर निकले नहीं, सारे मंत्री उत्थी बैठे है, देखा नहीं जाता वो सीन कि शमशान घाटा के किलो किलोमीटर लंबिया लाइन लाशा दियाँ पईयां ने, वेटिंग लिस्ट है, टोकन मिल रहे हैं, लोगों ने पोर्टेबल मशीन चला लिया गलियां च, जिहड़े संस्कार करने वाली मशीन लेके आ रहे हैं थोड़े घर मूहरे, दो सिलेंडर ला के थोड़े घर घरद्या का जोड़ा संस्कार है उत्थी करके थोड़ी अस्थियां दे जाते हैं। ये हालत कदे इंडिया ने देखी नहीं सी, ये बिशप गुरु बनाने वाले ने, ये बिशप भिखारी बना के रखते, वैक्सीन जी है वो दूजे मुल्कों बेची गए ने पर आपदे वास्ते रखी नहीं। 2022 दीआं चोणां नेड़े आ रही ने, सियासी लीडर एक दूजी पार्टी से जम के निशाने साध रही ने। कोरोना के चलदियां आप सांसद भगवंत मान ने संगरूर के हस्पतालों का जायजा लिया। इस मौके भगवंत मान ने कांग्रेस सरकार समेत भाजपा सरकार नूं भी करड़े हाथी लिया। मान ने कहा कि सब अपनी कुर्सी ते प्रधानगियां बचाउण च लगे ने, नाल ही कहा राजनीति बाद च कर लियो, पहला लोकां दी जान बचा लो। ये कुर्सी की लड़ाई लड़ी जाते हैं, कुर्सी की लड़ाई पिछे कांग्रेस ने इस संकट इस महामारी के मौके पंजाब नूं बिल्कुल लावारस छड़ता, सुन्ना छड़ता, लोग अपनी किस्मत ते छड़ते, वह सिर्फ अपनी 2022 की कुर्सी, मैं प्रधान बन जा, मैं मुख्यमंत्री बन जा। ये मुख्यमंत्री ते प्रधान उदों ही बनोगे जे लोग रहणगे, जे लोग ही ना रहे तुसीं कादे मुख्यमंत्री, किहदे मुख्यमंत्री बनोगे। सो ये लड़ाइया छड़ के कृपा करके जिहड़ी लोगों की सेहत वल जिहड़ा ध्यान देना चाहिए, गवर्नमेंट नूं कित्थे की कमियां ने ਉਹਦੇ ਵੱਲ ਧਿਆਨ ਦੇਣਾ ਚਾਹੀਦਾ। ਮਾਨਸਾ ਜਿਹੜਾ ਹਸਪਤਾਲ ਹੈ ਐਂਬੂਲੈਂਸ ਉੱਤੇ ਇਹ ਕਹਿੰਦੇ ਆ ਵਾਰ-ਵਾਰ ਹਸਪਤਾਲ ਜਾਂਦੇ ਨੇ ਵੀ ਸਾਰੀਆਂ ਜਿਹੜੀਆਂ ਸਿਹਤ ਸੁਵਿਧਾਵਾਂ ਨੇ ਮੁਕੰਮਲ ਨੇ, ਪਰ ਤੁਸੀਂ ਐਂਬੂਲੈਂਸ ਵੀ ਦਿੱਤੀ, 4 ਐਂਬੂਲੈਂਸ ਡਾਕਟਰ ਦੱਸ ਰਿਹਾ ਸਿਵਲ ਹਸਪਤਾਲ 'ਚ ਨੇ, ਪਰ ਡਰਾਈਵਰ 2 ਨੇ, 24 ਘੰਟੇ ਚਲਾਉਣ ਵਾਸਤੇ ਸਿਰਫ 2 ਡਰਾਈਵਰ ਨੇ, ਲੋਕ ਉੱਥੇ ਬਿਲਕੁਲ ਨਹੀਂ ਰਹਿੰਦੇ ਆ। ਦੇਖੋ ਮੈਂ ਉਹੀ ਕਹਿੰਦਾ ਜੀ, ਵੈਂਟੀਲੇਟਰ ਜਿਹੜੇ ਨੇ ਫਰੀਦਕੋਟ ਦੇ ਹਸਪਤਾਲ ਦੇ ਵਿੱਚ ਕਬਾੜ 'ਚ ਪਏ ਨੇ, ਜਿਹੜੇ ਪ੍ਰਧਾਨ ਮੰਤਰੀ ਕੇਅਰ ਦੇ ਪੈਸੇ ਨਾਲ ਆਏ ਸੀ, ਕਹਿੰਦੇ ਜੀ ਚਲਾਉਣ ਵਾਸਤੇ ਸਾਡੇ ਕੋਲ ਬੰਦੇ ਹੈ ਨਹੀਂ, ਸੰਗਰੂਰ 'ਚ ਜਿਹੜਾ ਇੱਕ ਵੈਂਟੀਲੇਟਰ ਉਹਨੂੰ ਚਲਾਉਣ ਵਾਸਤੇ ਬੰਦੇ ਹੈ ਨਹੀਂ, ਭਦੌੜ ਮੈਂ ਐਂਬੂਲੈਂਸ ਦਿੱਤੀ ਸੀ ਮਤਲਬ ਪਿਛਲੇ ਸਾਲ ਉਹਨੂੰ ਚਲਾਉਣ ਵਾਸਤੇ ਬੰਦੇ ਹੈ ਨਹੀਂ, ਡਰਾਈਵਰ ਹੈ ਨਹੀਂ, ਇੱਥੇ ਜਿਹੜੀਆਂ ਦਿੱਤੀਆਂ ਕਹਿੰਦੇ ਚਲਾਉਣ ਵਾਸਤੇ ਬੰਦੇ ਹੈ ਨਹੀਂ। ਹੁਣ ਇਕਿਊਪਮੈਂਟ ਦੀ ਕੋਈ ਕਮੀ ਨਹੀਂ, ਸਾਡੀ ਇੱਛਾ ਸ਼ਕਤੀ 'ਚ ਕੋਈ ਕਮੀ ਨਹੀਂ, ਸਾਡੀ ਨੀਤ 'ਚ ਕੋਈ ਖੋਟ ਨਹੀਂ, ਅੱਗੇ ਬੰਦੇ ਤਾਂ ਉਹਨਾਂ ਨੇ ਰੱਖਣੇ ਨੇ ਨਾ। ਹੁਣ ਜਿਵੇਂ ਬੀਜੇਪੀ ਦਾ ਜਿਹੜਾ MP ਹੈ ਰਜੀਵ ਪ੍ਰਤਾਪ ਰੂਡੀ, ਉਹ ਆਪਦੇ ਘਰੇ ਖੜਾ ਹੀ ਖੜਾ 100 ਐਂਬੂਲੈਂਸ, ਕਹਿੰਦੇ ਡਰਾਈਵਰ ਹੈ ਨਹੀਂ, ਮਤਲਬ ਐਂਬੂਲੈਂਸ ਦੇਣਾ MP ਦਾ ਫਰਜ਼ ਹੈ, ਅਸੀਂ ਐਂਬੂਲੈਂਸ ਦੇ ਦਿੰਦੇ ਹਾਂ ਪਰ ਨਾਲ ਡਰਾਈਵਰ ਤਾਂ ਪੰਜਾਬ ਸਰਕਾਰ ਨੂੰ ਦੇਣਾ ਪਊਗਾ ਨਾ, ਅਸੀਂ ਵੈਂਟੀਲੇਟਰ ਦੇ ਦਾਂਗੇ ਪਰ ਨਾਲ ਡਾਕਟਰ ਤਾਂ ਪੰਜਾਬ ਸਰਕਾਰ ਨੂੰ ਦੇਣੇ ਪੈਣਗੇ ਨਾ। ਕੋਈ ਗੱਲ ਨਹੀਂ, ਇਹ ਸੰਕਟ ਦਾ ਮੌਕਾ ਹੈ, ਸੰਕਟ ਦੇ ਮੌਕੇ ਕਾਂਗਰਸ ਨੇ ਜੋ ਲੋਕਾਂ ਨਾਲ ਧੋਖਾ ਕੀਤਾ ਇਹ ਲੋਕ ਯਾਦ ਰੱਖਣਗੇ, ਉਹ ਆਪਦੀਆਂ ਲੜਾਈਆਂ ਲੜੀ ਜਾਂਦੇ। ਅੱਜ ਵੀ ਉਹਨਾਂ ਦੀ ਕੋਈ ਕਰੋਨਾ ਬਾਰੇ ਕੋਈ ਮੁੱਖ ਮੰਤਰੀ ਅਪਡੇਟ ਨਹੀਂ ਕਰੂਗਾ, ਕਿੰਨੇ ਜਿਹੜੇ ਨੇ ਮਰੀਜ਼ ਆਏ ਨੇ, ਕਿੰਨੇ ਪੋਜ਼ਿਟਿਵ ਨੇ, ਕਿੰਨਾ ਪੋਜ਼ਿਟਿਵਿਟੀ ਰੇਟ ਆ, ਆਕਸੀਜਨ ਕਿੰਨੀ ਹੈ, ਨੋ ਉੱਥੇ ਕਾਂਗਰਸ ਵੱਲੋਂ ਤਾਂ ਅਪਡੇਟ ਇਹੀ ਹੋਊਗੀ ਚੰਡੀਗੜ੍ਹ 'ਚ ਫਲਾਨੇ ਦੇ ਘਰ 4 ਮਿਲੇ, ਫਲਾਨੇ ਦੇ ਘਰ 5 ਮਿਲੇ, ਫਲਾਨੇ ਦੇ ਘਰ 6 ਮਿਲੇ, ਸਿੱਧੂ ਨੇ ਐਂ ਕਹਿਤਾ, ਬਾਜਵੇ ਨੇ ਐਂ ਕਹਿਤਾ, ਚੰਨੀ ਨੇ ਐਂ ਕਹਿਤਾ। ਇਹ ਲੜਾਈਆਂ ਭਾਈ ਬਾਅਦ 'ਚ ਲੜ ਲਿਓ, ਪਹਿਲਾਂ ਲੋਕਾਂ ਦੀ ਸਿਹਤ ਦਾ ਖਿਆਲ ਕਰੋ। ਜੇ ਲੋਕਾਂ ਦੇ ਚੁੱਲ੍ਹਿਆਂ 'ਚ ਅੱਗ ਬਚੂਗੀ ਤਾਂ ਤੁਸੀਂ ਮੁੱਖ ਮੰਤਰੀ ਜਾਂ ਕੋਈ ਪ੍ਰਧਾਨ ਬਣੋਗੇ, ਬਣ ਜਿਓ ਬਾਅਦ 'ਚ, ਪਰ ਘੱਟੋ ਘੱਟ ਸੰਕਟ ਦੇ ਮੌਕੇ ਲੋਕਾਂ ਦਾ ਸਾਥ ਦਿਓ, ਰਾਜਨੀਤੀ ਤੋਂ ਉੱਪਰ ਉੱਠ ਕੇ। ਮਾਨ ਸਾਹਿਬ ਲੋਕ ਬਿਲਕੁਲ ਰਹੇ ਨੇ ਹਸਪਤਾਲਾਂ ਦੇ ਵਿੱਚ, ਇੱਥੇ ਮੰਤਰੀ ਕਹਿ ਰਹੇ ਨੇ ਕਿ ਸਾਰੇ ਸਹੂਲਤਾਂ ਪੂਰੀਆਂ ਨੇ, ਜੇ ਐਂਬੂਲੈਂਸ ਹੈ ਜਿਹੜੀ ਤੁਸੀਂ ਕਹਿ ਰਹੇ ਤੁਸੀਂ ਦਿੱਤੀ ਸੀ, ਉਹਦਾ ਐਕਸੀਡੈਂਟ ਹੋਇਆ, ਉਹਦੇ 40,000 ਰੁਪਏ ਲੱਗਣਾ, ਉਹਦੀ ਕਬਾੜ ਕਰਕੇ ਆਪਣੇ ਆਪਣੇ ਜ਼ਿਲ੍ਹੇ ਦੇ 2009 ਮਾਡਲ ਜਿਹੜੇ ਐਂਬੂਲੈਂਸਾਂ ਚੱਲ ਰਹੀਆਂ ਨੇ ਮਸਾਂ ਧੱਕੇ ਨਾਲ ਸਟਾਰਟ ਹੋ ਰਹੀਆਂ ਨੇ। ਆਪਣੇ ਜ਼ਿਲ੍ਹੇ ਦੇ ਮੰਤਰੀ ਸਾਹਿਬ ਨੇ, ਆਪਣੇ ਸ਼ਹਿਰ ਦੇ ਨੇ,
ਉਹ ਕਦੋਂ ਦੇਖੀ ਤੁਸੀਂ ਆਖਰੀ ਵਾਰ? ਪਰਸੋਂ ਜੁੱਤੇ ਸਿਵਲ ਹਸਪਤਾਲ 'ਚ ਗੇੜਾ ਮਾਰ ਕੇ ਗਿਆ, ਕਹਿੰਦੇ ਸਾਰੀਆਂ ਸਿਹਤ ਸੁਵਿਧਾਵਾਂ ਜਿਹੜੀਆਂ ਉਹ ਮੁਕੰਮਲ ਨੇ, ਫੋਟੋ ਦੇਖੀ ਕਿਸੇ ਪ੍ਰਕਾਰ ਦੀ ਫੋਟੋ ਦੇਖੀ ਹੈ ਮੀਡੀਆ ਨੂੰ ਨਹੀਂ ਪਤਾ ਲੱਗਿਆ, ਨਹੀਂ ਫੋਟੋ ਦੇਖੀ ਹੈ ਉਹ ਕਦੋਂ ਦੇਖੇ ਸੀ ਤੁਸੀਂ ਆਖਰੀ ਵਾਰ? ਮੈਂ ਤਾਂ ਰਹਿੰਦੇ ਹੀ ਲੋਕਾਂ 'ਚ ਸੀ, ਮੈਨੂੰ ਕਹੀ ਜਾਂਦੇ ਫੇਸਬੁੱਕ ਤੇ ਦੇਖੇ ਦੀ ਫੋਟੋ ਆਈ ਦੀ ਜੀ ਡੀਪੀਆਰ ਵੱਲੋਂ। ਗੱਲ ਕੀਤੀ ਜਾਵੇ ਪੀਜੀਆਈ ਅਚਾਰ ਹੋ ਰਿਹਾਗਾ ਕਿ ਉਹਨੂੰ ਰੈਡੀ ਵੀ ਹੋਇਆ ਪਿਆ, ਐਸੇ ਸੰਕਟ ਦੇ ਮੌਕੇ ਪਹਿਲ ਨਹੀਂ ਕਰਨੀ ਚਾਹੀਦੀ ਕਿ ਐਡੇ ਵੱਡੇ ਹਸਪੀਟਲ ਬਣ ਰਿਹਾ ਜਦੋਂ ਇੱਛਾ ਹੀ ਨਹੀਂ ਹੈਗੀ ਜੀ, ਜਦੋਂ ਕੋਈ ਨੀਅਤ ਨਹੀਂ ਹੈਗੀ ਕਰਨੇ ਨਹੀਂ, ਜਦੋਂ ਕੰਮ ਕਰਨਾ ਹੁੰਦਾ ਤਾਂ ਇੱਕ ਸਾਲ ਮਿਲ ਗਿਆ ਸੀਗਾ। ਸਭ ਤੋਂ ਪਹਿਲਾਂ ਪੰਜਾਬ ਨੇ ਕਰਫਿਊ ਲਾਇਆ ਸੀਗਾ 22 ਮਾਰਚ ਨੂੰ, ਠੀਕ ਹੈ ਨਾ, ਇੱਕ ਸਾਲ ਮਿਲ ਗਿਆ ਸੀਗਾ ਪੂਰਾ। ਕੀ ਕੀਤਾ ਫਿਰ ਇੱਕ ਸਾਲ 'ਚ? ਵੈਂਟੀਲੇਟਰ ਪੂਰੇ ਨਹੀਂ ਹੋਏ, ਐਂਬੂਲੈਂਸਾਂ ਹੈ ਨਹੀਂ, ਆਕਸੀਜਨ ਦੇ ਸਿਲੰਡਰ ਹੈ ਨਹੀਂ। ਹੁਣ ਕਹੀ ਜਾਂਦੇ ਆ ਸਾਨੂੰ ਹੋਰ ਆਕਸੀਜਨ ਚਾਹੀਦੀ ਹੈ, ਪਹਿਲਾਂ ਕਿਉਂ ਨਹੀਂ ਤੁਸੀਂ ਕਰਕੇ ਰੱਖਿਆ ਇਹ? ਆਪ ਤਾਂ ਬੈਠੇ ਆ ਸ਼ਿਸ਼ਮਾ ਵਾਲੇ ਮਹਿਲ 'ਚ, ਆਪ ਤਾਂ ਕਦੇ ਬਾਹਰ ਨਿਕਲੇ ਨਹੀਂ, ਸਾਰੇ ਮੰਤਰੀ ਉੱਥੇ ਬੈਠੇ ਆ। ਸੋ ਇਸ ਕਰਕੇ ਮੈਂ ਇਹੀ ਕਹੂੰਗਾ ਕਿ ਇਹ ਟੋਟਲ ਫੇਲੀਅਰ ਹੈ। ਤਾਂ ਬੀਜੇਪੀ ਫੇਲ ਹੋਈ ਹੈ, ਉਹ ਰੈਲੀਆਂ ਕਰੀ ਗਏ ਨੇ, ਉਹਨਾਂ ਨੇ ਬੜੇ ਬੜੇ ਇਕੱਠ ਕੀਤੇ ਨੇ, ਅਤੇ ਹੁਣ ਉਹ ਦੋਨੇ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਜੀ ਉਹ ਦੋਨੇ ਜਿਹੜੇ ਨੇ ਗਾਇਬ ਨੇ, ਜਿਹੜੇ ਗੱਲ ਗੱਲ 'ਤੇ ਮੀਡੀਆ ਨਾਲ ਜਾਂ ਟਵਿੱਟਰ 'ਤੇ ਟਵੀਟ ਕਰਨ ਵਾਲੇ ਸੀਗੇ, ਅੱਜ ਉਹ ਲੱਭਦੇ ਨਹੀਂ। ਲਾਸ਼ਾਂ ਜਿਹੜੀਆਂ ਨੇ ਉਹ ਜਿਹੜੀਆਂ ਨਦੀਆਂ 'ਚ ਲੋਕ ਅਸੀਂ ਸੁੱਟ ਕੇ ਜਾ ਰਹੇ ਨੇ, ਔਰ ਦੇਖਿਆ ਨਹੀਂ ਜਾਂਦਾ ਉਹ ਸੀਨ ਕਿ ਸ਼ਮਸ਼ਾਨ ਘਾਟਾਂ ਦੇ ਵਿੱਚ ਕਿਲੋ ਕਿਲੋਮੀਟਰ ਲੰਬੀਆਂ ਲਾਈਨਾਂ ਲਾਸ਼ਾਂ ਦੀਆਂ ਪਈਆਂ ਨੇ, ਵੇਟਿੰਗ ਲਿਸਟ ਹੈ, ਟੋਕਨ ਮਿਲ ਰਹੇ ਨੇ, ਲੋਕਾਂ ਨੇ ਪੋਰਟੇਬਲ ਮਸ਼ੀਨਾਂ ਚਲਾ ਲਈਆਂ ਗਲੀਆਂ 'ਚ, ਜਿਹੜੇ ਸੰਸਕਾਰ ਕਰਨ ਵਾਲੀ ਮਸ਼ੀਨ ਲੈ ਕੇ ਆ ਰਹੇ ਨੇ, ਤੁਹਾਡੇ ਘਰ ਮੂਹਰੇ 2 ਸਿਲੰਡਰ ਲਾ ਕੇ ਤੁਹਾਡੇ ਘਰਦਿਆਂ ਦਾ ਜਿਹੜਾ ਸੰਸਕਾਰ ਆ ਉੱਥੇ ਕਰਕੇ ਤੁਹਾਨੂੰ ਅਸਥੀਆਂ ਦੇ ਜਾਂਦੇ ਨੇ। ਇਹ ਹਾਲਤ ਕਦੇ ਇੰਡੀਆ ਨੇ ਦੇਖੀ ਨਹੀਂ ਸੀ, ਇਹ ਬਿਸ਼ਪ ਗੁਰੂ ਬਣਾਉਣ ਵਾਲੇ ਨੇ, ਇਹ ਬਿਸ਼ਪ ਭਿਖਾਰੀ ਬਣਾ ਕੇ ਰੱਖਤੇ। ਵੈਕਸੀਨ ਜਿਹੜੀ ਹੈ ਉਹ ਦੂਜੇ ਮੁਲਕਾਂ ਨੂੰ ਵੇਚੀ ਗਏ ਨੇ, ਪਰ ਆਪਦੇ ਵਾਸਤੇ ਰੱਖੀ ਨਹੀਂ। ਪਤਾ ਨਹੀਂ ਤਾਂ ਨੋਬਲ ਪੁਰਸਕਾਰ ਦੀ ਵੇਟ ਕਰਦੇ ਸੀ, ਸ਼ਾਇਦ ਤੁਹਾਨੂੰ ਨੋਬਲ ਮਿਲ ਜੂਗਾ, ਪਰ ਆਪਦੇ ਲੋਕਾਂ ਨੂੰ ਜਿਹੜਾ ਮਰਨ 'ਤੇ ਛੱਡਤਾ। ਸੋ ਇਹ ਟੋਟਲ ਫੇਲੀਅਰ ਹੈ, ਕਾਂਗਰਸ ਵੀ ਫੇਲ ਹੋਈ ਹੈ। ਇੱਥੇ ਤੁਸੀਂ ਦੇਖ ਲਓ ਪੰਜਾਬ ਦੇ ਵਿੱਚ ਹੁਣ ਇਸ ਵਕਤ ਮੈਂ ਤੁਹਾਨੂੰ ਅੰਕੜਾ ਦੱਸ ਦਿੰਦਾ, ਮਈ ਦਾ ਅੰਕੜਾ ਜਿਹੜਾ ਸੰਗਰੂਰ ਦਾ, ਡੈਥਸ ਜਨਵਰੀ ਦੀਆਂ 6, ਫਰਵਰੀ ਦੀਆਂ 3, ਮਾਰਚ ਦੀਆਂ 26, ਸਰਕਾਰੀ ਹੈ ਇਹਨੂੰ ਅਸਲੀ ਨਾਲ ਸਮਝ ਲਿਓ, ਅਪ੍ਰੈਲ ਦੀਆਂ 102, ਮਈ ਦੀਆਂ 11 ਦਿਨਾਂ 'ਚ, ਅੱਜ 12 ਹੋਈ ਨਾ, 136। ਇਹਦਾ ਮਤਲਬ ਹਜੇ 19 ਦਿਨ ਪਏ ਨੇ, 20 ਦਿਨ ਮਈ ਦੇ, ਅਤੇ ਇਹਦਾ ਮਤਲਬ ਤਾਂ ਫਿਰ ਇਹ 500 ਤੋਂ ਉੱਪਰ ਜਾਊਗਾ। ਸੋ ਇਹ ਘੱਟ ਰਿਹਾ ਜਾਂ ਵੱਧ ਰਿਹਾ? ਕਹਿੰਦੇ ਜੀ ਇੱਕ 14 ਦਿਨ ਪਹਿਲਾਂ ਦਾ ਰਿਕਾਰਡ ਹੈ ਇਹ, ਕਿਉਂਕਿ 14 ਦਿਨ ਪਹਿਲਾਂ ਜਿਹਨੂੰ ਹੋਇਆ ਸੀਗਾ ਉਹ ਮਰੇ ਨੇ, ਇਸ ਕਰਕੇ ਅਪ੍ਰੈਲ ਵਾਲੇ ਜਿਹੜੇ ਪੋਜ਼ਿਟਿਵ ਆਏ ਸੀ ਇਹ ਮਈ 'ਚ ਆਉਣਗੇ। ਜਦੋਂ ਮਰਜ਼ੀ ਨੇ ਮਰੇ ਤਾਂ ਹੈਗੇ ਨੇ ਨਾ, ਤੁਸੀਂ ਉਹਦੇ ਵਾਸਤੇ ਪਹਿਲੀ ਕਿਉਂ ਨਹੀਂ ਪ੍ਰਿਪੇਅਰ ਕਰਦੇ? ਹੁਣ 14 ਦਿਨਾਂ ਦੀ ਗੱਲ ਕਰਦੇ, ਇੱਕ ਸਾਲ ਮਿਲਿਆ ਸੀ, ਕਿਉਂ ਸਾਲ ਬਰਬਾਦ ਕੀਤਾ? ਉਹ ਇੱਕ ਸਾਲ ਦੇ ਵਿੱਚ ਕਿਹੜੀਆਂ ਸਿਹਤ ਸੇਵਾਵਾਂ ਆ ਗਈਆਂ ਜਿਹੜੀਆਂ ਜਿਹਦੇ ਨਾਲ ਪੰਜਾਬ ਦੇ ਲੋਕ ਕਹਿਣ ਹਾਂ ਅਸੀਂ ਬਿਲਕੁਲ ਠੀਕ ਹਾਂ, ਸਾਡੇ ਇੱਥੇ ਬੈੱਡ ਵੀ ਮਿਲ ਰਹੇ ਨੇ, ਸਾਡੇ ਆਕਸੀਜਨ ਵੀ ਮਿਲਦੀ ਹੈ, ਵੈਂਟੀਲੇਟਰ ਵੀ ਮਿਲਦੀ ਹੈ। ਮੈਂ ਤਾਂ ਉਹਨਾਂ ਨੂੰ ਕਿਹਾ ਮੈਥੋਂ ਮੰਗੋ ਜੀ, ਜਿਹੜਾ ਤੁਸੀਂ ਲੈਣਾ ਹੈ ਮੈਨੂੰ ਦੱਸੋ ਕਿ ਇਕਿਊਪਮੈਂਟ ਕੀ ਦੇਈਏ। ਵੈਂਟੀਲੇਟਰ ਕਹਿੰਦੇ ਜੀ ਚਲਾਉਣ ਵਾਲੇ ਬੰਦੇ ਹੈ ਨਹੀਂ, ਐਂਬੂਲੈਂਸ ਡਰਾਈਵਰ ਹੈ ਨਹੀਂ, ਆਕਸੀਜਨ ਸਿਲੰਡਰ ਉਹ ਕਹਿੰਦੇ ਹੈਗੇ ਨੇ ਜੀ, ਸਾਡੇ ਕੋਲ ਆਉਂਦੇ ਆ ਬੋਕਾਰੋ ਤੋਂ ਆਉਂਦੀ ਹੈ, ਮੰਡੀ ਗੋਬਿੰਦਗੜ੍ਹ ਤੋਂ ਸਿਲੰਡਰ ਆਉਂਦੇ ਨੇ, ਉੱਪਲੀ ਦੇ ਨੇੜੇ ਕਿਤੇ ਸਟੋਰ ਹੈ ਉੱਥੇ ਕੀਤੇ ਹੋਏ ਨੇ, ਬਾਕੀ ਐਸਟੀਮਾਂ ਕੋਲ ਨੇ। ਸੋ ਮੈਂ ਤਾਂ ਜਦੋਂ ਵੀ ਮੈਨੂੰ ਸਿਹਤ ਮੰਤਰਾਲਾ ਕੋਈ ਕਹੂਗਾ ਕਿ ਇੱਥੇ ਆਹ ਦੇ ਦਿਓ ਆਹ ਦੇ ਦਿਓ, ਮੈਂ ਪੈਸਾ ਲੋਕਾਂ ਦਾ ਜੀ ਅਸੀਂ ਤਾਂ ਉਹਨਾਂ 'ਤੇ ਲਾਵਾਂਗੇ। ਸਭ ਸਿਹਤ ਸੁਵਿਧਾਵਾਂ ਦਾ ਜਾਇਜ਼ਾ ਲੈਣ ਵਾਸਤੇ ਤੁਸੀਂ ਵੀ ਕਿਸੇ ਹਸਪਤਾਲ ਦਾ ਜਾਂ ਸਿਵਲ ਹਸਪਤਾਲ ਦਾ ਦੌਰਾ ਕਰ ਰਹੇ ਹੋ? ਮੈਂ ਵੈਸੇ ਮੇਰੀ ਸਾਰੇ ਜਿਹੜੇ SMOs ਜਾਂ CMO ਨਾਲ ਗੱਲ ਹੁੰਦੀ ਰਹਿੰਦੀ ਹਰ ਰੋਜ਼, ਸੁਨਾਮ ਵੀ, ਸੰਗਰੂਰ ਵੀ, ਬਰਨਾਲੇ ਵੀ, ਸਾਡੇ MLAs ਨੇ, ਉਹ ਸਾਰੇ ਜਾਂਦੇ ਰਹਿੰਦੇ ਨੇ। ਸੋ ਜਿੱਥੇ ਲੋੜ ਪੈਂਦੀ ਹੈ ਅਸੀਂ ਉਹ ਇਮੀਡੀਏਟਲੀ, ਜੇ ਕਿਸੇ ਮਰੀਜ਼ ਦੀ ਕੋਈ ਮੁਸ਼ਕਲ ਅਸੀਂ ਨਾਲ ਦੀ ਨਾਲ ਉਹਦਾ ਹੱਲ ਕਰਾਉਂਦੇ ਹਾਂ। ਜੇ Level 3 ਵਾਲਾ ਤਾਂ ਉਹਨੂੰ PGI ਜਾਂ ਫਿਰ ਰਜਿੰਦਰਾ ਹਸਪੀਟਲ ਪਟਿਆਲਾ ਜਾਂ ਫਿਰ ਲੁਧਿਆਣੇ ਰੈਫਰ ਕੀਤਾ ਜਾਂਦਾ। ਫਤਿਹ ਕੀਤਾ ਤੁਹਾਡੇ ਆਮ ਆਦਮੀ ਪਾਰਟੀ ਦੇ ਆਗੂ ਮਿੰਕੂ ਜਵੰਦਾ ਨੇ ਕੱਲ੍ਹ ਬਹੁਤ 2-3 ਘੰਟੇ ਲਗਭਗ ਸਿਵਲ ਹਸਪਤਾਲ 'ਚ ਪਰਸੋਂ ਰੌਲਾ ਪਾਇਆ ਵੀ ਫਤਿਹ ਕਿੱਟ 6 ਘੰਟੇ ਮਰੀਜ਼ ਘੁੰਮਦਾ ਰਿਹਾ, ਫਤਿਹ ਕਿੱਟ ਨਹੀਂ ਮਿਲੀ। ਬਸ ਉਹ ਤਾਂ ਉਹ ਕਾਹਦੀ ਫਤਿਹ ਕਿੱਟ ਹੈ ਮੈਨੂੰ ਸਮਝੋ, ਉਹਦੇ 'ਚ ਕੀ ਆ? ਕੁਛ ਨਹੀਂ ਹੈਗਾ। ਉਹ ਤਾਂ ਐਵੇਂ ਆਪਦੇ ਵੱਲੋਂ ਇਹਨਾਂ ਨੇ ਉਹ ਡਾਕਟਰ ਜਿਹੜੇ ਪਿਛਲੇ ਸਾਲ ਰੱਖੇ ਸੀ ਅਤੇ ਨਰਸਾਂ ਜਿਹੜੇ ਹੈਲਥ ਵਰਕਰਸ 3 ਮਹੀਨਿਆਂ ਦਾ ਕੰਟਰੈਕਟ ਕਰਕੇ 3 ਮਹੀਨਿਆਂ ਬਾਅਦ ਕੱਢਤੇ ਹੋ, ਕਹਿੰਦੇ ਮਿਸ਼ਨ ਫਤਿਹ ਜਿਹੜਾ ਉਹ ਕੰਪਲੀਟ ਹੋ ਗਿਆ, ਕਰੋਨਾ ਖਤਮ, ਜਾਓ ਆਪਦੇ ਉਹਦੇ ਘਰਾਂ ਨੂੰ। ਅਤੇ ਹੁਣ ਫਿਰ ਉਹਨਾਂ ਨੂੰ ਬੁਲਾ ਰਹੇ ਨੇ, ਕਹਿੰਦੇ ਆ ਜਾਓ। ਉਹ ਪਹਿਲਾਂ ਪ੍ਰਾਈਵੇਟ ਜਿੱਥੇ ਕੰਮ ਕਰਦੇ ਸੀ ਉਹਨਾਂ ਜੋਗੇ ਵੀ ਨਹੀਂ ਰਹੇ ਉਹ। ਸੋ ਇਹ ਟੋਟਲ ਫੇਲੀਅਰ ਹੈ, ਇਹਨਾਂ ਨੂੰ ਜਿਵੇਂ ਦੱਸ ਦਿੰਦੇ ਅਫਸਰ ਹਾਂਜੀ ਠੀਕ ਹੈ, ਬਹੁਤ ਵਧੀਆ ਤੁਹਾਡੇ ਰਾਜ 'ਚ, ਇੱਦੂ ਵਧੀਆ ਰਾਜ 'ਚ ਹੋਰ ਕੁਛ ਨਹੀਂ ਹੋ ਸਕਦਾ, ਉਹ ਉੱਥੋਂ ਪ੍ਰੈਸ ਕਾਨਫਰੰਸ ਕਰ ਦਿੰਦੇ ਆ। ਪਰ ਓਵਰਆਲ ਸਥਿਤੀ ਜਿਹੜੀ ਹੈ ਪੰਜਾਬ ਦੀ ਉਹ ਗੰਭੀਰ ਹੁੰਦੀ ਜਾ ਰਹੀ ਹੈ, ਦੇਸ਼ ਦੀ ਵੀ ਹੁੰਦੀ ਜਾ ਰਹੀ ਹੈ, ਪੰਜਾਬ ਵੀ ਦੇਸ਼ ਦਾ ਹੀ ਹਿੱਸਾ ਹੈ। ਤਾਂ ਇਹਦੇ ਵਾਸਤੇ ਇੱਛਾ ਸ਼ਕਤੀ, ਇਹਦੇ ਵਾਸਤੇ ਆ ਜਿਹੜੀਆਂ ਆਪਦੀਆਂ ਪ੍ਰਧਾਨਗੀਆਂ ਦੀਆਂ ਜਾਂ ਹੋਰ ਲੜਾਈਆਂ ਕੁਰਸੀ 'ਤੇ ਛੱਡ ਕੇ ਲੋਕਾਂ ਦੇ ਨਾਲ
ਖੜਨ ਦੀ ਲੋੜ ਹੈ ਸੰਕਟ ਵੇਲੇ ਆਮ ਆਮ ਲੋਕਾਂ ਦੇ ਹੱਥ ਦਾ ਮਿਸ਼ਨ ਫਤਿਹ ਕਿੱਥੇ ਪਿਆ ਜੀ ਹਾਂਜੀ ਕੈਪਟਨ ਦਾ ਮਿਸ਼ਨ ਫਤਿਹ ਕਿੱਥੇ ਇਸ ਟਾਈਮ ਖੜਾ ਕਿੱਥੇ ਹੈ ਮਿਸ਼ਨ ਫੇਲ ਹੋ ਗਿਆ ਉਹ ਮਿਸ਼ਨ ਫਤਿਹ ਜਿਹੜਾ ਸੀ ਉਹ ਮਿਸ਼ਨ ਫੇਲ ਹੈ ਇੱਥੋਂ ਹੀ ਪਤਾ ਲੱਗਦਾ ਨਾ ਤਾਂ ਕਰੋਨਾ ਦੇ ਮਰੀਜ਼ ਘਟੇ ਨੇ ਨਾ ਹੀ ਕਿੱਟਾਂ ਮਿਲ ਰਹੀਆਂ ਨੇ ਨਾ ਹੀ ਕੋਈ ਵੈਂਟੀਲੇਟਰ ਕੀ ਗੱਲ ਜੀ ਇੱਥੇ ਫਰੀਦਕੋਟ ਦੇ ਕਬਾੜਖਾਨੇ ਦੇ ਵਿੱਚ ਇੰਨੀਆਂ ਜ਼ਿਆਦਾ ਵੈਂਟੀਲੇਟਰ ਮਿਲੇ ਨੇ ਉਹ ਫਿਰ ਕਾਹਦੇ ਪਬਲਿਕ ਦੀ ਮਨੀ ਹੈ ਜੇ ਪੀ ਐਮ ਕੇਅਰ ਦੀ ਹੈਗੀ ਤਾਂ ਪਬਲਿਕ ਦੀ ਮਨੀ ਹੈ ਨਾ ਸੋ ਗਲਤ ਅੰਕੜੇ ਪੇਸ਼ ਕੀਤੇ ਜਾ ਰਹੇ ਨੇ ਸ਼ਮਸ਼ਾਨ ਘਾਟ ਦੇ ਅੰਕੜਿਆਂ ਦਾ ਅਤੇ ਸਰਕਾਰ ਦੇ ਅੰਕੜਿਆਂ ਦਾ ਬਹੁਤ ਫਰਕ ਹੈ ਪੰਜ ਤੋਂ ਦਸ ਗੁਣਾ ਦਾ ਫਰਕ ਹੈ ਬਿਮਾਰੀ ਇੰਨੀ ਫੈਲ ਰਹੀ ਹੈ 150 ਦਿਨ ਹੋ ਗਏ ਟੀਚਰ ਇੱਥੇ ਬਾਹਰ ਬੈਠੇ ਨੇ 150 ਦਿਨ ਤੋਂ ਸਿੰਗਲੇ ਦੀ ਕੋਠੀ ਦੇ ਬਾਹਰ ਬੈਠੇ ਸਿੰਗਲ ਸਾਹਿਬ ਖੁਦ ਕੋਠੀ 'ਚ ਨੇ ਬੜੇ ਰੈਸਟ ਹਾਊਸ ਨੂੰ ਉਹਨਾਂ ਨੇ ਘਰ ਬਣਾ ਰੱਖਿਆ ਦੇਖੋ ਮੈਂ ਤੁਹਾਨੂੰ ਦੱਸੀ ਹੈ ਨਾ ਕਿ ਲੋਕ ਆਕਸੀਜਨ ਨੂੰ ਤਰਸ ਰਹੇ ਨੇ ਕਰੋਨਾ ਦੇ ਜਿਹੜੇ ਮਰੀਜ਼ ਨੇ ਬੈੱਡ ਨੂੰ ਤਰਸ ਰਹੇ ਨੇ ਟੀਚਰ ਜਿਹੜੇ ਨੇ ਧਰਨੇ ਦੇ ਰਹੇ ਨੇ ਦੁਕਾਨਦਾਰ ਜਿਹੜੇ ਨੇ ਉਹ ਰੈਲੀਆਂ ਕਰ ਰਹੇ ਨੇ ਕਿਸਾਨ ਜਿਹੜੇ ਨੇ ਉਹ ਧਰਨਿਆਂ 'ਤੇ ਬੈਠੇ ਨੇ ਕਈ ਲਗਭਗ 5-6 ਮਹੀਨੇ ਤਾਂ ਦਿੱਲੀ ਹੋ ਗਏ ਉਹ ਧਰਨਿਆਂ 'ਤੇ ਬੈਠੇ ਨੇ ਅਤੇ ਮਤਲਬ ਕੌਣ ਸੁਖੀ ਹੈ ਪੰਜਾਬ ਦੇ ਵਿੱਚ ਇਸ ਵਕਤ ਕੋਈ ਸੁਖੀ ਵਰਗ ਹੈਗਾ ਇੱਥੇ ਕਿਸੇ ਨੂੰ ਤਨਖਾਹ ਨਹੀਂ ਮਿਲੀ ਪੈਨਸ਼ਨਰ ਦੁਖੀ ਨੇ ਹੈਂਜੀ ਸਕੂਲ ਜਿਹੜੇ ਨੇ ਸਰਕਾਰੀ ਸਕੂਲਾਂ ਵਾਲੇ ਉਹ ਦੁਖੀ ਨੇ ਪ੍ਰਾਈਵੇਟ ਸਕੂਲਾਂ ਵਾਲੇ ਦੁਖੀ ਨੇ ਇਹ ਇਹਨਾਂ ਦੀ ਅੱਜ ਫੇਰ ਖਬਰ ਚਲਾ ਦੋਗੇ ਤੁਸੀਂ ਅੱਜ ਉਹਨਾਂ ਦੇ ਘਰੇ 8 ਇਕੱਠੇ ਹੋ ਗਏ ਉਹਨਾਂ ਦੇ ਘਰੇ 10 ਇਕੱਠੇ ਹੋ ਗਏ ਇਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਇਹ ਪ੍ਰਧਾਨਗੀਆਂ ਇਹ ਮੁੱਖ ਮੰਤਰੀ ਦੀਆਂ ਕੁਰਸੀਆਂ ਦੀ ਲੜਾਈ ਬਾਅਦ 'ਚ ਲੜ ਲਿਓ ਪਹਿਲਾਂ ਲੋਕਾਂ ਦੇ ਜ਼ਿੰਦਗੀ ਦੀ ਲੜਾਈ ਜਿਹੜੀ ਉਹ ਲੋੜ ਹੈ ਅੱਜ ਲੋਕਾਂ ਦੀ ਜਾਨ ਬਚਾਉਣ ਦੀ ਰਾਜਨੀਤੀ ਤਾਂ ਬਾਅਦ 'ਚ ਵੀ ਹੋ ਜਾਵੇਗੀ ਪਰ ਸਿਆਸਤਦਾਨ ਆਪਣੀ ਸਿਆਸੀ ਰੋਟੀਆਂ ਸੇਕ ਰਹੇ ਨੇ ਅਤੇ ਆਮ ਲੋਕ ਕਰੋਨਾ ਦੇ ਕਹਿਰ 'ਚ ਆਪਣਿਆਂ ਤੋਂ ਦੂਰ ਹੁੰਦੇ ਜਾ ਰਹੇ ਨੇ ਆਲਮ ਇਹ ਹੋ ਚੁੱਕਿਆ ਕਿ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕਰਨ ਲਈ ਜਗ੍ਹਾ ਤੱਕ ਨਹੀਂ ਮਿਲ ਰਹੀ ਪਰ ਸਰਕਾਰਾਂ ਆਪਣੀਆਂ ਕੁਰਸੀਆਂ ਬਚਾਉਣ ਦੇ ਵਿੱਚ ਲੱਗੀਆਂ ਨੇ ਲੋੜ ਹੈ ਸਰਕਾਰਾਂ ਨੂੰ ਲੋਕਾਂ ਦੀ ਜਾਨ ਬਚਾਉਣ ਦੀ ਲੋਕਾਂ ਵੱਲ ਧਿਆਨ ਕਰਨ ਦੀ ਤਾਂ ਜੋ ਕਿਸੇ ਦਾ ਪਰਿਵਾਰ ਵਿਛੋੜਾ ਨਾ ਪਵੇ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ D5 ਚੈਨਲ ਪੰਜਾਬੀ D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ ਬੈਲ ਆਈਕਨ 'ਤੇ ਕਲਿੱਕ ਕਰੋ